ਦੋਸਤੋ ਪਿਆਰੇ ਨਾਟਕਕਾਰ ਵੀਰ ਅਜਮੇਰ ਸਿੰਘ ਆਲਖੋਰਾ ਨੇ ਨਿਉ ਜੜ ਨਾਟਕ ਲਿਖਣ ਵੇਲੇ ਇਹ ਗੀਤ ਮੇਰੇ ਤੋਂ ਲਿਖਵਾਇਆ ਜਿਹੜਾ ਮੈਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ ਕਿ ਇੱਕ ਹੀ ਰੋਤਾ ਈ ਨੀ ਮਾਂ ਇੱਕ ਹੀ ਰੋਤਾ ਈ ਘਿਰ ਗਈ ਮੇਰੀ ਜਾਨ ਇਕੱਲੀ ਬਾਬਲ ਬਣੇ ਕਿਸਾਈ ਨੀ ਮਾਂ ਇਹ ਕਹੀ ਰੋਤਾ ਈ ਡੁੱਬਿਆ ਸੂਰਜ ਸਿਖਰ ਦੁਪਹਿਰੇ ਲੱਗ ਗਏ ਤੇਰੀ ਕੁਖ ਤੇ ਪਹਿਰੇ ਹਾਕਮ ਹੋ ਗਏ ਗੁੰਗੇ ਬਹਿਰੇ ਪਰਖ ਮਸ਼ੀਨਾ ਚੁਗਲੀ ਕੀਤੀ ਕਾਤਲ ਬਣ ਗਈ ਦਾਈ ਨੀ ਮਾਂ ਇੱਕ ਹੀ ਰੋਤਾ ਹੀ ਨੀ ਮਾਂ ਮਾਏ ਤੂੰ ਵੀ ਪੁੱਤਰ ਮੰਗਦੀ ਮੇਰੀ ਵਾਰੀ ਤੂੰ ਕਿਉਂ ਸੰਗਦੀ ਅਣਜੰਮੀ ਨੂੰ ਸੂਲੀ ਟੰਗਦੀ ਆਪਣੇ ਅੰਦਰ ਨੂੰ ਕਿਉਂ ਕੀਤਾ ਤੂੰ ਵੀ ਅੱਜ ਅਣਚਾਹੀ ਨੀ ਮਾਂ ਇੱਕ ਹੀ ਰੋਤਾ ਹੀ ਨੀ ਮਾਂ ਸੁਣੀ ਬਾਬਲਾ ਸੁਣ ਅਰਜੋਈ ਦਾਜ ਦੇ ਦਾਨਵ ਲਾਲੀ ਲੋਈ ਮੇਰਾ ਇਸ ਵਿੱਚ ਦੋਸ਼ ਨਾ ਕੋਈ ਲਾਲਚ ਵਾਲੀ ਡੋਰੀ ਬਣ ਗਈ ਮੇਰੇ ਗਲ ਵਿੱਚ ਫਾਈ ਨਹੀਂ ਮਾਂ ਇੱਕ ਹੀ ਰੁਤਾਈ ਨਹੀਂ ਮਾਂ ਦਾਦੀ ਨਾਨੀ ਮਾਵਾ ਬੋਲੋ ਪੈ ਗਈ ਜਿਹੜੀ ਦੰਦਲ ਖੋਲੋ ਧਰਮ ਗ੍ਰੰਥੋਂ ਵਰਕੇ ਫੋਲੋ ਕੁਖ ਨੂੰ ਨਿਰੀ ਮਸ਼ੀਨ ਨਾ ਸਮਝੋ ਰੋਕੋ ਹੋਰ ਤਬਾਹੀ ਨਹੀਂ ਮਾਂ ਇਹ ਕਹੀ ਰੁਤਾਈ ਨਹੀਂ ਮਾਂ ਇਹ ਕਹੀ ਰੁਤਾਈ ਨਹੀਂ ਮਾਂ ਕਿਰ ਗਈ ਮੇਰੀ ਜਾਨ ਇਕੱਲੀ ਬਾਬਲ ਬਣੇ ਕਸਾਈ ਨੀ ਮਾਂ ਇੱਕ ਹੀ ਰੋਤਾਈ ਨੀ ਮਾਂ ਇੱਕ ਹੀ ਰੋਤਾਈ ਨੀ ਮਾਂ ਧੰਨਵਾਦ ਤੁਹਾਡਾ ਆਪਣਾ ਗੁਰਭਜਨ ਗਿੱਲ